ਵਾਹਿਗੁਰੂ ਜੀ ਸਤਨਾਮ ਸ਼੍ਰੀ ਵਾਹਿਗੁਰੂ ਗੁਰੂ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸ਼੍ਰੀ ਨਾਨਕ ਪਦ ਪੰਕਜ ਬੰਦਨ ਸਿਮਰੋ ਅੰਗਦ ਦੋਖ ਨਿਕੰਦਨ ਅਮਰਦਾਸ ਗੁਰ ਹਿਰਦੇ ਧਿਆਇਓ ਰਾਮਦਾਸ ਸਦਾ ਗੁਣ ਗਾਓ ਸ਼੍ਰੀ ਅਰਜਨ ਬਿਘਨਨ ਕੇ ਨਾਸਕ ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ ਸ਼੍ਰੀ ਹਰਿ ਰਾਏ ਨਮੋ ਕਰ ਜੋਰੀ ਸ਼੍ਰੀ ਹਰਿ ਕ੍ਰਿਸ਼ਨ ਮਨਾਉਂ ਬਹੋਰੀ ਤੇਗ ਬਹਾਦਰ ਪਰਮ ਕਿਰਪਾਲਾ ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸ਼ਾਲਾ ਤਰੋ ਤਰਾ ਪਰ ਪੁਨਪਨ ਸੀਸਾ ਬੰਦੋ ਬਾਰ ਬਾਰ ਜਗਦੀਸ਼ਾ ਜਾ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਿਤ ਬੰਦੋਂ ਕਰੇ ਅਨੁਰਾਗ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ ਐਸਿਆਂ ਗੁਰਾਂ ਤੋਂ ਜੀ ਬਲ ਬਲ ਜਾਵਾਂ ਬਲ ਬਲ ਜਾਵਾਂ ਬਲ ਬਲ ਜਾਵਾਂ ਜੀ ਮੈਂ ਬਲ ਬਲ ਜਾਵਾਂ ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ ਆ
ਨਰਪਤ ਨਮਸਕਾਰੈ ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ ਕਵਨ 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 ਗੁਣ ਕਹੀਐ ਅੰਤ ਨਾਹੀ ਕਿਛ ਪਾਰੈ ਕਵਨ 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 ਗੁਣ ਕਹੀਐ ਅੰਤ ਨਾਹੀ ਕਿਛ ਪਾਰੈ ਲਾਖ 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 ਕਈ ਕੋਰੈ ਕੋਹੈ ਐਸੋ ਵਿਚਾਰੈ ਵਿਸਮ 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 ਹੀ ਪਈ ਹੈ ਲਾਲ ਗੁਲਾਲ ਰੰਗਾਰੈ ਕਹੁ ਨਾਨਕ ਸੰਤਨ ਰਸ ਆਈ ਹੈ ਕਹੁ ਨਾਨਕ ਸੰਤਨ ਰਸ ਆਈ ਹੈ ਜਿਉ ਜਾਖ ਗੁੰਗਾ ਮੁਸਕਾਰੈ ਜਿਨ੍ਹਾਂ ਮਾਨਸਾਂ ਤੋਂ ਦੇਵਤੇ ਬਣਾਏ ਬਲ ਬਲ ਜਾਵਾਂ ਗੁਰਾਂ ਤੋਂ ਜਿਨ੍ਹਾਂ ਮਾਨਸਾਂ ਤੋਂ ਦੇਵਤੇ ਬਣਾਏ ਬਲ ਬਲ ਜਾਵਾਂ ਗੁਰਾਂ ਤੋਂ ਮਾਨਸਾਂ ਤੋਂ ਦੇਵਤੇ ਬਣਾਏ ਦੇਵਤੇ ਬਣਾਏ ਦੇਵਤੇ ਬਲ ਬਲ ਜਾਵਾਂ ਗੁਰਾਂ ਤੋਂ ਮਾਨਸਾਂ ਤੋਂ ਦੇਵਤੇ ਬਣਾਏ ਬਲ ਬਲ ਜਾਵਾਂ ਗੁਰਾਂ ਤੋਂ ਬਲਿਹਾਰੀ ਗੁਰ ਆਪਣੇ ਦੁਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ ਪਰਮ ਸਤਿਕਾਰਯੋਗ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁੜ ਬੈਠੇ ਸਰਬ ਮਾਈ ਰੁਪਾਹੀ ਆਓ ਸਭ ਤੋਂ ਪਹਿਲਾਂ
ਜਿੱਥੇ ਤਨ ਦੀ ਹਾਜ਼ਰੀ ਭਰ ਰਹੇ ਹਾਂ ਉੱਥੇ ਮਨ ਕਰਕੇ ਵੀ ਹਾਜ਼ਰ ਹੋਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕ ਵਾਰ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਬਹੁਤ ਵੱਡੀ ਕਿਰਪਾ ਸੱਚੇ ਪਾਤਸ਼ਾਹ ਦੀ ਹੋ ਰਹੀ ਹੈ, ਮਿਲ ਕੇ ਬੈਠਣ ਦਾ ਸੁਭਾਗ ਸਮਾਂ ਸੁਭਾਗੀਆਂ ਘੜੀਆਂ ਆਪਾਂ ਨੂੰ ਪ੍ਰਾਪਤ ਹੋ ਰਹੀਆਂ ਨੇ। ਸਭ ਤੋਂ ਪਹਿਲੀ ਸਕੇਜ ਭਗਤੀ ਜਗਤ ਦੀ, ਗੁਰੂ ਬਾਬਾ ਜੀ ਕਹਿੰਦੇ ਆ ਤੈਨੂੰ ਸੁਣਨਾ ਪਊਗਾ, ਜਿੰਨਾ ਚਿਰ ਸੁਣਿਆ ਨਹੀਂ ਉਨਾ ਚਿਰ ਆਪਾਂ ਮੰਨ ਨਹੀਂ ਸਕਦੇ। ਪਹਿਲੀ ਸਟੇਜ ਵਿੱਚ ਮਹਾਰਾਜ ਕਹਿੰਦੇ ਤੂੰ ਸੁਣ, ਜਿਹਨੇ ਸੁਣ ਲਿਆ, ਹਜ਼ੂਰ ਕਹਿੰਦੇ ਨੇ ਸੁਣਿਆ ਸਿੱਧ ਪੀਰ ਸੁਰਨਾ, ਉਹ ਲੋਕ ਸਿੱਧ ਬਣ ਗਏ, ਪੀਰ ਬਣ ਗਏ, ਨਾਥ ਬਣ ਗਏ, ਉਹ ਗੁਰਮੁਖ ਬਣ ਗਏ, ਗੁਰਸਿੱਖ ਬਣ ਗਏ, ਸਾਧੂ ਬਣ ਗਏ, ਸੰਤ ਬਣ ਗਏ, ਜਿਨ੍ਹਾਂ ਨੇ ਸੁਣ ਕੇ ਮੰਨ ਲਿਆ। ਪਹਿਲੀ ਸਟੇਜ ਸੁਣਨ ਦੀ ਹੈ, ਇਕਾਗਰਤਾ ਬਣਾ ਕੇ ਬਹਿਣ ਦਾ ਯਤਨ ਕਰੀਏ। ਆਹ ਜੋ ਦਿਨ ਚੱਲ ਰਹੇ ਨੇ, ਦੁਨੀਆਂ ਦੇ ਕੋਨੇ ਕੋਨੇ ਵਿੱਚ ਜਗਤ ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਸੰਗਤਾਂ ਮਨਾਉਂਦੀਆਂ ਨੇ, ਸੱਚੇ ਪਾਤਸ਼ਾਹ ਦਾ ਆਗਮਨ ਪੁਰਬ, ਅਵਤਾਰ ਪੁਰਬ। ਅਵਤਾਰ ਦੇ ਅੱਖਰੀ ਅਰਥ ਅਵ ਤੋਂ ਭਾਵ ਨੀਵੀਂ ਜਗ੍ਹਾ, ਤਰ ਤੋਂ ਭਾਵ ਉੱਚੀ ਜਗ੍ਹਾ। ਆਵ ਪਾਣੀ, ਪਾਣੀ ਨੀਵੀਂ ਜਗ੍ਹਾ ਹੀ ਹੁੰਦਾ ਹੈ, ਤਰ ਦਰਖਤ, ਦਰਖਤ ਉੱਚੇ ਹੁੰਦੇ ਹੈ। ਆਵ ਨੀਵੀਂ ਜਗ੍ਹਾ ਅਤੇ ਤਰ ਉੱਚੀ ਜਗ੍ਹਾ। ਉੱਚੀ ਜਗ੍ਹਾ ਰਹਿਣ ਵਾਲਾ ਅਕਾਲ ਪੁਰਖ ਜਦੋਂ ਧਰਤੀ ਰੂਪੀ ਨੀਵੀਂ ਜਗ੍ਹਾ 'ਤੇ ਆਉਂਦਾ ਹੈ, ਭਾਵ ਕਿ ਅਰਸ਼ਾਂ ਦਾ ਮਾਲਕ ਜਦੋਂ ਧਰਤੀ ਰੂਪੀ ਫਰਸ਼ਾਂ 'ਤੇ ਆ ਜਾਂਦਾ ਹੈ, ਉਹਨੂੰ ਫਿਰ ਅਵਤਾਰ ਆਖਿਆ ਜਾਂਦਾ ਹੈ। ਆਖੋ ਸਤਨਾਮ। ਹਿੰਦੁਸਤਾਨ ਦੀ ਸੰਸਕ੍ਰਿਤੀ ਨੇ 6 ਤਰ੍ਹਾਂ ਦੇ ਅਵਤਾਰ ਮੰਨੇ ਹੈ। ਪਹਿਲੇ ਅੰਸ਼ ਅਵਤਾਰ ਹੁੰਦੇ ਹੈ, ਦੂਸਰੇ ਅਵੰਸ਼ ਅਵਤਾਰਾਂ ਦੀ ਵੰਸ਼ ਵਿੱਚ ਪੈਦਾ ਹੋਣ ਵਾਲੇ ਨੂੰ ਵੀ ਅਵਤਾਰ ਮੰਨਿਆ ਜਾਂਦਾ ਹੈ, ਤੀਸਰਾ ਕਲਾ ਅਵਤਾਰ ਜਿਹੜੇ ਸੰਸਾਰ ਨੂੰ ਵੱਖਰੀ ਕਲਾ ਦੇ ਕੇ ਜਾਣ, ਉਹਨਾਂ ਨੂੰ ਕਲਾ ਅਵਤਾਰ ਕਿਹਾ ਜਾਂਦਾ ਹੈ। ਚੌਥੇ ਨਿਮਿੱਤ ਇੱਕੋ ਹੀ ਕਾਰਨ ਵਾਸਤੇ ਵੀ ਅਵਤਾਰ ਹੋ ਜਾਂਦਾ ਹੈ, ਜਿਵੇਂ ਹਰਨਾਕਸ਼ ਨੂੰ ਮਾਰਨ ਵਾਸਤੇ ਅਕਾਲ ਪੁਰਖ ਨੇ ਨਰਸਿੰਘ ਦਾ ਰੂਪ ਧਾਰਨ ਕਰ ਲਿਆ ਸੀ, ਉਹਨੇ ਇੱਕੋ ਹੀ ਕੰਮ ਕੀਤਾ ਹੈ, ਹਰਨਾਕਸ਼ ਮਾਰਿਆ, ਉਹ ਹੈ ਨਿਮਿੱਤ ਅਵਤਾਰ। ਪੰਜਵੇਂ ਹੁੰਦੇ ਆ ਨਿੱਤ, ਉਹ ਰੱਬ ਦੇ ਪਿਆਰੇ ਸਾਧੂ ਸੰਤ ਫਕੀਰ ਲੋਕ ਜਿਹੜੇ ਕਦੇ ਵੀ ਧਰਤੀ 'ਤੇ ਆ ਸਕਦੇ ਹੈ। ਛੇਵਾਂ ਹੁੰਦਾ ਪੂਰਨ ਅਵਤਾਰ। ਪੂਰਨ ਅਵਤਾਰ ਕਿਹਨੂੰ ਆਖਿਆ ਜਾਂਦਾ ਹੈ? ਜਿਹਦੀ ਸ਼ਕਤੀ, ਜਿਹਦੀ ਯੋਗਤਾ ਦੀ ਕੋਈ ਹੱਦਬੰਦੀ ਨਾ ਹੋਵੇ, ਉਹਨੂੰ ਪੂਰਨ ਕਿਹਾ ਜਾਂਦਾ ਹੈ। ਜਿਵੇਂ ਸ਼੍ਰੀ ਰਾਮ ਚੰਦਰ ਮਹਾਰਾਜ 12 ਕਲਾ ਲੈ ਕੇ ਆਏ ਸੀ, 2 ਕਲਾ ਉਹਨਾਂ ਨੇ ਬਾਹੂਬਲ ਨਾਲ ਪ੍ਰਾਪਤ ਕੀਤੀਆਂ, ਉਹ 14 ਕਲਾ 'ਚ ਸੰਪੂਰਨ ਹੋਏ। ਸ਼੍ਰੀ ਕ੍ਰਿਸ਼ਨ ਮਹਾਰਾਜ 16 ਕਲਾ ਲੈ ਕੇ ਆਏ, ਮਹਾਰਾਜ ਨੇ ਕਹਿਤਾ 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜਿਆ। ਕ੍ਰਿਸ਼ਨ ਜੀ 16 ਕਲਾ ਲੈ ਕੇ ਆਏ, ਜਗਤ ਗੁਰੂ ਨਾਨਕ ਅਨੰਤਾਂ ਹੀ ਕਲਾ ਲੈ ਕੇ ਧਰਤੀ 'ਤੇ ਆਏ। ਇਸ ਵਾਸਤੇ ਸ਼ਾਸਤਰਕਾਰਾਂ ਨੇ
ਜਗਤ ਗੁਰੂ ਨਾਨਕ ਸਾਹਿਬ ਨੂੰ ਪੂਰਨ ਅਵਤਾਰ ਆਖਿਆ ਹੈ। ਪੂਰਨ ਤਮ ਅਵਤਾਰ, ਪੂਰਨ ਤੋਂ ਵੀ ਉੱਤੇ। ਜੇ ਕੋਈ ਪੂਰਨ ਅਵਤਾਰ ਮੰਨਿਆ ਗਿਆ ਹੈ ਉਹ ਜਗਤ ਗੁਰੂ ਨਾਨਕ ਸਾਹਿਬ ਨੂੰ ਮੰਨਿਆ ਗਿਆ ਹੈ। ਭਵਿੱਖ ਤੋਂ ਪੁਰਾਣ ਵਿੱਚ ਪਹਿਲਾਂ ਹੀ ਵਚਨ ਆਉਂਦੇ ਹੈ, ਧਰਤੀ ਤੋਂ ਪਾਪਾਂ ਦਾ ਭਾਰ ਨਹੀਂ ਚੱਕਿਆ ਗਿਆ, ਧਰਤੀ ਕੁਰਲਾ ਉੱਠੀ, ਤਮਾਮ ਦੇਵੀ ਦੇਵਤੇ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਆ, ਬਣੂਗਾ ਕੀ, ਧਰਤੀ ਗਰਕ ਜੂਗੀ। ਉਦੋਂ ਫਿਰ ਅਕਾਲ ਪੁਰਖ ਨੇ ਜੋ ਬਚਨ ਕੀਤੇ ਉਹ ਬ੍ਰਹਮਾ ਜੀ ਨੇ ਲਿਖਵਾਏ ਤੇ ਮਹਾਰਿਸ਼ੀ ਵੇਦ ਵਿਆਸ ਜੀ ਨੇ ਲਿਖੇ। ਭਵਿੱਖਤ ਪੁਰਾਣ ਵਿੱਚ ਉਹ ਬਚਨ ਆਉਂਦੇ ਆ, ਉਹਦੇ 'ਚ ਪਹਿਲਾਂ ਹੀ ਲਿਖਿਆ, ਅਕਾਲ ਪੁਰਖ ਨੇ ਹੁਕਮ ਕੀਤਾ ਸੀ, ਭਾਈ ਸਮਾਂ ਆਊਗਾ। ਏਵੰ ਬੈ ਧਰਮ ਪਰਾ ਚਰਿਅੰ ਵਿਸ਼ਯਤੀ ਜਦਾ ਕੁਲੇ ਤਦਾ ਵਿਲੋਕ ਰਖਿਆ ਰਥੰ ਮਲੇ ਸ਼ਾਨਾ ਨਾਸ ਹੇਤਵੋ ਪਛਮੰਗਤਾ ਸੁਭੰਗਦੇ ਸੰਵੇਦੀ ਵੰਸਜ ਨਾਨਕੋ। ਭਵਿੱਖਤ ਪੁਰਾਣ 'ਚ ਪਹਿਲਾਂ ਹੀ ਲਿਖਿਆ ਪਿਆ ਹੈ, ਸਮਾਂ ਆਊਗਾ ਧਰਤੀ ਤੇ ਵੇਦੀਆਂ ਦੀ ਕੁੱਲ 'ਚ ਰੱਬ ਨਾਨਕ ਬਣ ਕੇ ਆਜੂਗਾ। ਆਹ ਜਿਹੜਾ ਆਪਾਂ ਦਿਨ ਮਨਾ ਰਹੇ ਹਾਂ, ਰਾਏ ਭੋਏ ਦੀ ਤਲਵੰਡੀ, ਪਿਤਾ ਕਲਿਆਣ ਚੰਦ ਮਹਿਤਾ ਜੀ, ਮਾਤਾ ਤ੍ਰਿਪਤਾ ਦੀ ਪਾਵਨ ਕੁੱਖ ਨੂੰ ਭਾਗ ਲੱਗੇ, 12:21 ਦਾ ਸਮਾਂ। ਦੌਲਤਾਂ ਦਾਈ ਸਭ ਤੋਂ ਪਹਿਲਾਂ ਦਰਸ਼ਨ ਕਰਦੀ ਹੈ। ਚਾਰ ਦੀਵੇ ਜਲਦੇ ਸੀ, ਚਾਰ ਮੁੱਖਾਂ ਵਾਲੇ, ਉਹਨਾਂ ਦੀ ਲੋ ਮੱਧਮ ਪੈ ਗਈ ਜਦ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ। ਤਮਾਮ ਦੇਵੀ ਦੇਵਤੇ ਖੁਸ਼ੀ ਮਨਾਉਂਦੇ ਹੈ, ਰੱਬ ਆਪ ਧਰਤੀ ਤੇ ਆ ਗਿਆ, ਨਾਨਕ ਵਾਲਾ ਰੂਪ ਧਾਰ ਕੇ ਆਪ ਧਰਤੀ ਤੇ ਆ ਗਿਆ, ਨਾਨਕ ਵਾਲਾ ਰੂਪ ਧਾਰ ਕੇ ਆਵਾਜ਼ ਵਧਾ ਬਾਜੇ ਦੀ। ਆਪ ਧਰਤੀ ਤੇ ਆ ਗਿਆ ਰੱਬ, ਆਪ ਧਰਤੀ ਤੇ ਧਰਤੀ ਤੇ ਆ ਗਿਆ, ਨਾਨਕ ਵਾਲਾ ਰੂਪ ਧਾਰ ਕੇ ਆਪ ਧਰਤੀ ਤੇ ਆ ਗਿਆ, ਨਾਨਕ ਵਾਲਾ ਰੂਪ ਧਾਰ ਕੇ Thank you.
ਭੱਟਾਂ ਨੇ ਕਹਿਤਾ ਆਪ ਨਰਾਇਣ ਕਲਾ ਤਾਰ, ਜੱਗ ਮੈਂ ਪਰਵਰਿਓ। ਆਏ ਸੱਚੇ ਪਾਤਸ਼ਾਹ ਦਾ ਧਰਤੀ 'ਤੇ ਆਗਮਨ ਹੁੰਦਾ ਹੈ। ਸਮਾਂ ਕਿਹੋ ਜਿਹਾ ਸੀ ਉਦੋਂ? ਸੱਚ ਕਾਲ ਕੂੜ ਵਰਤਿਆ, ਕਲ ਕਾਲ ਖਬੇਤਾ। ਸੱਚ ਦਾ ਕਾਲ ਨਹੀਂ ਸੀ ਪਿਆ, ਸੱਚ ਲੋਕਾਂ ਨੇ ਵਰਤਣਾ ਹੀ ਛੱਡਤਾ ਸੀ। ਲੋਕ ਝੂਠ ਨੂੰ ਵਰਤਦੇ ਹੈ। ਫਿਰ ਜਗਤ ਜਲੰਦੇ ਨੂੰ ਤਾਰਨ ਵਾਸਤੇ ਮਹਾਰਾਜ ਤੁਰੇ। ਜਿੱਥੇ ਵੀ ਮੇਲਾ ਲੱਗਦਾ ਹੈ ਹਜ਼ੂਰ ਜਾਂਦੇ ਹੈ। ਮੇਲੇ 'ਚ ਲੋਕ ਇਕੱਠੇ ਹੋਏ ਹੋਣਗੇ, ਇਕੱਠੇ ਹੋਏ ਲੋਕਾਂ ਨੂੰ ਸੱਚ ਦਾ ਸੁਨੇਹਾ ਦੇਣ ਵਾਸਤੇ ਹਜ਼ੂਰ ਤੁਰੇ। ਸਾਡੇ ਬ੍ਰਾਹਮਣ ਵੀਰਾਂ ਦਾ ਪਾਵਨ ਅਸਥਾਨ ਹਰਿਦੁਆਰ, ਮਹਾਰਾਜ ਉੱਥੇ ਵੀ ਗਏ। ਉਹ ਗੰਗਾ 'ਚ ਖਲੋ ਕੇ ਸੂਰਜ ਨੂੰ ਪਾਣੀ ਦੇਣ, ਹਜ਼ੂਰ ਵਿੱਚ ਖਲੋਗੇ ਜਾ ਕੇ। ਉਹ ਸੂਰਜ ਵੱਲ ਪਾਣੀ ਚੜ੍ਹਾਉਂਦੇ ਹੈ, ਮਹਾਰਾਜ ਕਰਤਾਰ ਪੁੱਲ ਵੱਲ ਪਾਣੀ ਪਾਉਣ ਲੱਗ ਗਏ। ਉਹ ਸਾਰੇ ਕਹਿੰਦੇ ਆ ਕੋਈ ਭੋਲਾ ਪੁਰਖ ਆ ਗਿਆ, ਇਹਨੂੰ ਪਤਾ ਹੀ ਨਹੀਂ ਸੂਰਜ ਕਿੱਧਰ ਹੈ। ਭਾਈ ਇਹ ਪਾਣੀ ਕਿੱਧਰ ਪਹੁੰਚਾਉਂਦੇ ਹੋ? ਸੱਚੇ ਪਾਤਸ਼ਾਹ ਕਹਿੰਦੇ ਮੈਂ ਆਉਣ ਲੱਗਿਆ ਕਣਕ ਬੀਜ ਆਇਆ ਸੀ, ਮੈਂ ਸੋਚਿਆ ਪਾਣੀ ਹੀ ਲਾ ਦਿਆਂ। ਉਹ ਸਾਰੇ ਹੀ ਹੱਸ ਪਏ, ਉਹ ਭੋਲਿਆ ਪੁਰਖਾ ਕਿੱਥੇ ਹਰਿਦੁਆਰ ਕਿੱਥੇ ਕਰਤਾਰਪੁਰ, 800 ਮੀਲ ਦਾ ਪੈਂਡਾ, ਪਾਣੀ ਕਿਵੇਂ ਪਹੁੰਚੂ ਤੇਰਾ? ਹਜ਼ੂਰ ਕਹਿੰਦੇ ਭਾਈ ਕਿੱਥੇ ਹਰਿਦੁਆਰ ਅਤੇ ਕਿੱਥੇ ਸੂਰਜ, ਤੁਹਾਡੇ ਸੂਰਜ ਨਾਲੋਂ ਤਾਂ ਕਰਤਾਰਪੁਰ ਨੇੜੇ ਹੀ ਹੈ। ਆਖੋ ਸਤਨਾਮ, ਜੇ ਤੁਹਾਡਾ ਪਾਣੀ ਉੱਥੇ ਪਹੁੰਚ ਸਕਦਾ ਮੇਰਾ ਵੀ ਪਹੁੰਚੂਗਾ। ਉਹਨਾਂ ਸਾਰਿਆਂ ਦਾ ਧਿਆਨ ਮਹਾਰਾਜ ਨੇ ਆਪਦੇ ਵੱਲ ਖਿੱਚਿਆ। ਫਿਰ ਉਹਨਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਅੱਜ ਜੇ ਤੁਹਾਨੂੰ ਕੋਈ ਪੁੱਛ ਲਏ ਬ੍ਰਾਹਮਣ ਵੀਰ ਸੂਰਜ ਨੂੰ ਪਾਣੀ ਕਿਉਂ ਦਿੰਦੇ ਹੈ, ਕਿਉਂ ਦਿੰਦੇ ਹੈ? ਕਿਸੇ ਦੇ ਧਰਮ ਦੀ ਆਪਾਂ ਮਰਿਆਦਾ ਦੇ ਖਿਲਾਫ ਨਹੀਂ, ਉਹਨਾਂ ਦੀ ਮਾਨਤਾ। ਹਜ਼ੂਰ ਨੇ ਬਾਣੀ 'ਚ ਪ੍ਰਮਾਣ ਦੇਤਾ, ਰੱਬ ਕੇ ਸੁੱਤ ਕੋ ਜਮ ਤਰਾਸ ਕਹਾ, ਜੋ ਚਰਨ ਗੁਰੂ ਚਿੱਤ ਲਾਭਤ ਹੈ। ਰੱਬ ਕੇ ਸੁੱਤ, ਰੱਬ ਸੂਰਜ ਉਹਦਾ ਪੁੱਤਰ ਹੈ, ਧਰਮ ਰਾਜਾ। ਬ੍ਰਾਹਮਣ ਵੀਰ ਸੂਰਜ ਨੂੰ ਪਾਣੀ ਤਾਂ ਦਿੰਦੇ ਹੈ ਬਈ ਇਹਦਾ ਪੁੱਤਰ ਧਰਮ ਰਾਜਾ ਹੈ, ਸਾਡੇ ਵੱਡੇ ਵਡੇਰੇ ਬਜ਼ੁਰਗ ਇਹਦੀ ਕਚਹਿਰੀ 'ਚ ਫਸੇ ਹੋਏ ਹੈ। ਧਰਮ ਰਾਜੇ ਨੂੰ ਖੁਸ਼ ਕਰਨ ਤੋਂ ਪਹਿਲਾਂ ਉਹਦੇ ਪਿਓ ਸੂਰਜ ਨੂੰ ਹੀ ਖੁਸ਼ ਕਰ ਲਈਏ। ਇਹ ਆਪਣੇ ਪੁੱਤਰ ਨੂੰ ਕਹਿ ਕੇ ਸਾਡੇ ਬਜ਼ੁਰਗਾਂ ਨੂੰ ਰਿਹਾਅ ਕਰਾ ਦੂਗਾ। ਉੱਦਾਂ ਆਪਣੇ ਨਾਲੋਂ ਬਹੁਤ ਚੰਗੇ ਹੈ ਬ੍ਰਾਹਮਣ ਵੀਰ, ਜਿਹੜੇ ਮਰਿਆਂ ਬਜ਼ੁਰਗਾਂ ਦਾ ਵੀ ਫਿਕਰ ਕਰਦੇ ਹੈ। ਅਤੇ ਸੱਚੇ ਪਾਤਸ਼ਾਹ ਨੇ ਉੱਥੇ ਆਹੀ ਉਪਦੇਸ਼ ਦਿੱਤਾ ਹੈ, ਭਾਈ ਮਰਿਆਂ ਦਾ ਫਿਕਰ ਕਰਨ ਨਾਲੋਂ ਤੁਸੀਂ ਜਿਉਂਦਿਆਂ ਦੀ ਸੇਵਾ ਕਰ ਲਓ। ਆਖੋ ਸਤਨਾਮ, ਜੀਵਤ ਪਿਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਮਰਿਆਂ ਦੀ ਚਿੰਤਾ ਕਰਨ ਨਾਲੋਂ ਜਿਉਂਦਿਆਂ ਦੀ ਸਾਂਭ ਸੰਭਾਲ ਕਰੋ। ਇਹ ਮਾਂ ਬਾਪ ਬੜੀਆਂ ਵੱਡੀਆਂ ਦਾਤਾਂ ਹੁੰਦੇ ਹੈ, ਇਹ ਮੁੱਲ ਨਹੀਂ ਮਿਲਦੇ। ਇਹ ਜਗਤ ਗੁਰੂ ਨਾਨਕ ਦਾ ਉਪਦੇਸ਼ ਹੈ। ਉਦਾਂ ਜ਼ਿੰਦਗੀ 'ਚ ਜਿੰਨੇ ਵੀ ਰੋਲ ਹੁੰਦੇ ਹੈ ਸੱਚੇ ਪਾਤਸ਼ਾਹ ਨੇ ਸਾਰੇ ਨਿਭਾ ਕੇ ਵਿਖਾਤੇ। ਪੂਰੀ ਦੁਨੀਆਂ ਦੇ ਵਿੱਚੋਂ
ਜੇ ਕੋਈ ਪੁੱਤ ਲੱਭਣਾ ਹੋਵੇ ਬਾਬੇ ਨਾਨਕ ਵਰਗਾ, ਪੁੱਤਰ ਵੀ ਕੋਈ ਨਹੀਂ ਜਿਹੜਾ ਰਿਸ਼ਤਾ ਉਹਨਾਂ ਨੇ ਨਿਭਾਇਆ। 20 ਰੁਪਈਆਂ ਦਾ ਸੌਦਾ ਕਰਨ ਗਏ, ਸਾਧੂਆਂ ਨੂੰ ਛਕਾਇਆ ਏ। ਬਾਪੂ ਨੇ ਠਾ ਠਾ ਚਪੇੜਾਂ ਮਾਰੀਆਂ, ਚੁੱਪ ਕਰਕੇ ਖਾ ਲਈਆਂ, ਕੁਝ ਨਹੀਂ ਬੋਲੇ। ਕਹਿ ਸਕਦੇ ਸੀ ਮੈਂ ਕਿਹੜਾ ਕੋਈ ਮਾੜਾ ਕੰਮ ਕਰਿਆ ਹੈ, ਬਾਬੇ ਨਾਨਕ ਵਰਗਾ ਆਗਿਆਕਾਰੀ ਪੁੱਤ ਨਹੀਂ ਲੱਭੂਗਾ ਕਿਤੋਂ। ਧੰਨ ਗੁਰੂ ਨਾਨਕ ਵਰਗਾ ਗੁਰੂ, ਪੂਰੀ ਦੁਨੀਆਂ ਦੇ ਇਤਿਹਾਸ ਲੱਭ ਕੇ ਵੇਖ ਲਿਓ, ਤੁਹਾਨੂੰ ਇਹੋ ਜਿਹਾ ਗੁਰੂ ਨਹੀਂ ਮਿਲਣਾ। ਸੱਚੇ ਪਾਤਸ਼ਾਹ ਤੋਂ ਬਿਨਾਂ 10 ਗੁਰੂ ਸਹਿਬਾਨ ਹੋਰ ਨੇ ਸਾਡੇ ਧਰਮ ਦੇ ਵਿੱਚ। ਇਹ 10 ਗੁਰੂ ਉਦਣ ਗੁਰੂ ਬਣਦੇ ਹੈ ਜਿੱਦਣ ਗੁਰਤਾ ਗੱਦੀ ਮਿਲਦੀ ਹੈ। ਪਹਿਲਾਂ ਤਾਂ ਭਾਈ ਲੈਣਾ ਹੀ ਹੈ, ਜਿੱਦਣ ਗੁਰਤਾ ਗੱਦੀ ਮਿਲੀ ਉਦਣ ਗੁਰੂ ਅੰਗਦ ਬਣੇ। ਪਹਿਲਾਂ ਬਾਬਾ ਅਮਰਦਾਸ ਹੈ, ਜਿੱਦਣ ਗੁਰਤਾ ਗੱਦੀ ਮਿਲੀ ਉਦਣ ਬਣਦੇ ਆ ਗੁਰੂ ਅਮਰਦਾਸ। ਅੱਜ ਆਪਾਂ ਨਮਸਕਾਰਾਂ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪਹਿਲਾ ਨਾਂ ਪੋਥੀ ਸਾਹਿਬ ਹੀ ਹੈ। ਜਿੱਦਣ ਕਲੰਗੀਧਰ ਹਜ਼ੂਰ ਸਾਹਿਬ ਦੀ ਧਰਤੀ 'ਤੇ ਗੁਰਤਾ ਗੱਦੀ ਬਖਸ਼ਦੇ ਉਦਣ ਬਣਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਰ ਜਗਤ ਗੁਰੂ ਨਾਨਕ ਉਹਨਾਂ ਨੂੰ ਗੁਰਤਾ ਗੱਦੀ ਬਖਸ਼ੀ ਨਹੀਂ ਕਿਸੇ ਨੇ, ਉਹ ਜਿੱਦਣ ਤੋਂ ਧਰਤੀ 'ਤੇ ਆ ਗਏ ਉਦਣੇ ਤੋਂ ਹੀ ਗੁਰੂ ਆਖੋ ਸਤਨਾ। ਜੇ ਪਿਓ ਲੱਭਣਾ ਬਾਬੇ ਨਾਨਕ ਵਰਗਾ, ਪਿਓ ਵੀ ਕੋਈ ਨਹੀਂ। ਜੇ ਪਤੀ ਲੱਭਣਾ ਧੰਨ ਗੁਰੂ ਨਾਨਕ ਵਰਗਾ, ਪਤੀ ਵੀ ਕੋਈ ਨਹੀਂ, ਸਾਰੇ ਰਿਸ਼ਤੇ ਨਿਭਾ ਕੇ ਦਿਖਾਏ। ਉਹ ਬ੍ਰਾਹਮਣ ਵੀਰੋ, ਮਰਿਆਂ ਦਾ ਫਿਕਰ ਕਰਨ ਨਾਲੋਂ ਜਿਉਂਦਿਆਂ ਦੀ ਸੇਵਾ ਕਰ ਲਓ। ਐਵੇਂ ਗਵਾਲੀ ਨਾ ਮਾਪੇ ਬਡ ਮੁੱਲੀਆਂ ਦਾ ਤਾਂ, ਐਵੇਂ ਗਵਾਲੀ ਨਾ ਮਾਪੇ ਬਡ ਮੁੱਲੀਆਂ ਦਾ ਤਾਂ, ਮਾਪੇ ਬਡ ਮੁੱਲੀਆਂ ਦਾ ਤਾਂ, ਮਾਪੇ ਵੱਡ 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 ਮੁੱਲੀਆਂ ਦਾ ਤਾਂ, ਐਵੇਂ ਗਵਾਲੀ ਨਾ ਮਾਪੇ ਬਡ ਮੁੱਲੀਆਂ ਦਾ ਤਾਂ, ਐਵੇਂ ਗਵਾਲੀ ਨਾ ਮਾ
ਆਪੇ ਬਣਮੁਲੀਆਂ ਬ੍ਰਾਹਮਣ ਵੀਰਾਂ ਨੂੰ ਇਹ ਉਪਦੇਸ਼ ਦਿੱਤਾ। ਫਿਰ ਮਹਾਰਾਜ ਮੱਕੇ ਦੀ ਧਰਤੀ ਤੇ ਗਏ। ਮੁਸਲਮਾਨ ਵੀਰਾਂ ਨੂੰ ਆਹੀ ਉਪਦੇਸ਼, ਅੱਲਾ ਪਾਕ ਨੂੰ ਕੱਲਾ ਮੱਕੇ 'ਚ ਕੈਦ ਨਾ ਕਰੋ। ਰੱਬ ਸ੍ਰਿਸ਼ਟੀ ਦੇ ਜਰੇ ਜਰੇ ਵਿੱਚ ਹੈ, ਉਹ ਸਭ ਜਗ੍ਹਾ ਹੀ ਹੈ। ਅੱਲਾ ਪਾਕ ਹੈ ਕਿੱਥੇ ਨਹੀਂ, ਸਾਰੀ ਧਰਤੀ ਉਹਦੀ ਹੋਈ ਹੈ। ਉਹਨੂੰ ਜਗ੍ਹਾ ਜਗ੍ਹਾ ਉਹਦੀ ਹੋਂਦ ਨੂੰ ਮਹਿਸੂਸ ਕਰਕੇ ਜੀਵਨ ਬਤੀਤ ਕਰੋ। ਸਹੀ ਮਹਿਨਿਆਂ 'ਚ ਕੁਰਾਨ ਪਾਕ ਦਾ ਉਪਦੇਸ਼ ਵਰਤਾਓ। ਜਗਤ ਜਲੰਧੇ ਨੂੰ ਤਾਰਦੇ ਤਾਰਦੇ ਮਹਾਰਾਜ ਜਬਲਪੁਰ ਦੇ ਇਲਾਕੇ 'ਚ ਗਏ। ਜੰਗਲ ਬੀਆਬਾਨ ਕੁਝ ਵੀ ਨਜ਼ਰ ਨਹੀਂ ਆਉਂਦਾ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਕੁਝ ਮੰਗ ਲਿਆਉਂਦੇ ਹਾਂ, ਕੁਝ ਖਾ ਪੀ ਆਉਂਦੇ ਹਾਂ, ਭੁੱਖ ਲੱਗੀ ਹੈ ਬੜੀ। ਹਜ਼ੂਰ ਕਹਿੰਦੇ, ਚਲਿਆ ਜਾ। ਬੜੀ ਦੂਰ ਦੂਰ ਤੱਕ ਨਜ਼ਰ ਮਾਰੀ, ਨਾ ਕੋਈ ਪਿੰਡ ਨਜ਼ਰ ਆਉਂਦਾ, ਨਾ ਕੋਈ ਸ਼ਹਿਰ ਨਜ਼ਰ ਆਉਂਦਾ। ਜੰਗਲ ਫਰੋਲਿਆ, ਨਾ ਕਿਤੇ ਪਾਣੀ ਨਜ਼ਰ ਆਉਂਦਾ, ਨਾ ਕੋਈ ਫਲ, ਨਾ ਕੋਈ ਬੇਰ ਲੱਗੇ ਹੈ, ਕਿਤੇ ਕੁਝ ਵੀ ਨਜ਼ਰ ਨਹੀਂ ਆਉਂਦਾ। ਮਹਾਰਾਜ ਇੱਥੇ ਤਾਂ ਹੈ ਹੀ ਕੁਝ ਨਹੀਂ, ਇਹ ਜੰਗਲ ਕਿਹੋ ਜਿਹਾ। ਹਜ਼ੂਰ ਕਹਿੰਦੇ, ਆਪਾਂ ਰੱਬ ਦੀ ਕੀਰਤੀ ਕਰੀਏ। ਮਰਦਾਨਿਆਂ, ਆਪਾਂ ਕੀਰਤਨ ਸ਼ੁਰੂ ਕਰੀਏ। ਹਜ਼ੂਰ ਨੇ ਕੀਰਤਨ ਸ਼ੁਰੂ ਕੀਤਾ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਸਰੀਰ ਅੰਨਮਈ ਪੋਸ਼ ਹੈ, ਇਹਨੂੰ ਜਿਉਣ ਵਾਸਤੇ ਅੰਨ ਚਾਹੀਦਾ। ਪਰ ਜਦੋਂ ਆਪਾਂ ਭਜਨ ਸਿਮਰਨ ਕਰਦੇ ਹਾਂ, ਸਾਡੇ ਅੰਦਰੋਂ ਵੀ ਕਈ ਤਰ੍ਹਾਂ ਦੀ ਐਨਰਜੀ ਪੈਦਾ ਹੁੰਦੀ ਹੈ, ਜਿਹਦੇ ਨਾਲ ਸਾਡੀਆਂ ਇੰਦਰੀਆਂ ਦੁਬਾਰਾ ਫੇਰ ਚਾਰਜ ਹੋ ਜਾਂਦੀਆਂ। ਇਸ ਕਰਕੇ ਸਿਮਰਨ ਕਰਨ ਵਾਲੇ ਲੋਕ ਬੜਾ ਲੰਮਾ ਸਮਾਂ ਅੰਨ ਤੋਂ ਬਿਨਾਂ ਵੀ ਸਾਰ ਲੈਂਦੇ। ਅਭਿਆਸੀ ਪੁਰਖ, ਆਪਾਂ ਸਾਰੇ ਸੌਂਦੇ ਹਾਂ, ਆਪਣਾ ਸਰੀਰ ਚਾਰਜ ਹੁੰਦਾ ਜਦੋਂ ਸੌਂਦੇ ਹਾਂ। ਪਰ ਜੇ ਕਿਤੇ ਭਜਨ ਸਿਮਰਨ ਕਰਨ ਦਾ ਤਰੀਕਾ ਆ ਜਾਏ, ਬਹੁਤਾ ਸੌਣ ਦੀ ਵੀ ਲੋੜ ਨਹੀਂ ਹੁੰਦੀ। ਜਿੰਨੀ ਕੁ ਐਨਰਜੀ 8 ਘੰਟੇ ਸੌਂ ਕੇ ਮਿਲਣੀ ਹੈ, ਭਜਨ ਸਿਮਰਨ ਕਰਨ ਵਾਲੇ 2-2.5 ਘੰਟਿਆਂ 'ਚ ਹੀ ਪ੍ਰਾਪਤ ਕਰ ਲੈਂਦੇ ਹੈ। ਸਿਮਰਨ ਕਰਨ ਦੇ ਨਾਲ, ਬੰਦਗੀ ਕਰਨ ਦੇ ਨਾਲ। ਮਰਦਾਨਿਆਂ, ਆਪਾਂ ਕੀਰਤਨ ਕਰੀਏ। ਹਜ਼ੂਰ ਨੇ ਕੀਰਤਨ ਸ਼ੁਰੂ ਕੀਤਾ। ਘਣਾ ਜੰਗਲ, ਪਤਾ ਹੀ ਨਹੀਂ ਕਿੰਨਾ ਕੁ ਸਮਾਂ ਹੋ ਗਿਆ ਕੀਰਤਨ ਕਰਦਿਆਂ ਕਰਦਿਆਂ। ਹਨੇਰੀ ਰਾਤ, ਰਬਾਬਾਂ ਵੱਜਦੀਆਂ, ਕੀਰਤਨ ਹੁੰਦਾ, ਚੁੱਪ ਵਰਤੀ ਹੈ ਸਾਰੇ ਜੰਗਲ ਵਿੱਚ, ਸੁਣਨ ਵਾਲਾ ਕੋਈ ਨਹੀਂ। ਮਹਾਰਾਜ ਕਰਤਾਰ ਨਾਲ ਲਿਵ ਲਾ ਕੇ ਕੀਰਤਨ ਕਰਦੇ ਹੈ। ਭਿੰਨੀ ਰੈਨੜੀਏ ਚਾਹ ਮੱਕਣ ਤਾਰੇ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਟਿਕੀ ਰਾਤ, ਤਾਰੇ ਚਮਕਦੇ, ਮਹਾਰਾਜ ਕੀਰਤਨ ਕਰਦੇ ਹੈ। ਹਨੇਰੀਆਂ ਰਾਤਾਂ, ਕੋਈ ਰੱਬ ਦਾ ਪਿਆਰਾ ਹੀ ਜਾਗਦਾ ਹੁੰਦਾ। ਪਹਿਲੇ ਪਹਿਰੇ ਹਰ ਕੋਈ ਜਾਗੇ,
ਦੂਜੇ ਪਹਿਰੇ ਭੋਗੀ, ਤੀਜੇ ਪਹਿਰੇ ਤਸ਼ਕਰ ਜਾਗਣ, ਚੌਥੇ ਪਹਿਰੇ ਜੋਗੀ। ਇਹ ਰਾਤ ਦਾ ਸਮਾਂ, ਅੰਮ੍ਰਿਤ ਵੇਲੇ ਦਾ ਸਮਾਂ, ਕੋਈ ਸੂਰਮਾ ਹੀ ਜਾਗਦਾ ਹੁੰਦਾ ਹੈ। ਮਹਾਰਾਜ ਕੀਰਤਨ ਕਰਨ ਪਿੰਨੀ ਰਹਿਣੜੀਏ, ਪਿੰਨੀ ਰਹਿਣੜੀਏ, ਪਿੰਨੀ ਰਹਿਣੜੀਏ, ਪਿੰਨੀ ਰਹਿਣੜੀਏ, ਚਮਕਣ ਤਾਰੇ, ਚਮਕਣ ਤਾਰੇ, ਜਾਗੇ ਸੰਤ ਜਨਾ, ਜਾਗੇ ਸੰਤ ਜਨਾ, ਜਾਗੇ ਸੰਤ ਜਨਾ, ਰਾਮ ਪਿਆਰੇ, ਜਾਗੇ ਸੰਤ ਜਨਾ, ਰਾਮ ਪਿਆਰੇ, ਪਿੰਨੀ ਰਹਿਣੜੀਏ, ਪਿੰਨੀ ਰਹਿਣੜੀਏ, ਪਿੰਨੀ ਰਹਿਣ, ਉਦੋਂ ਕੋਈ ਸੂਰਮਾ ਜਾਗੂਗਾ। ਮਹਾਰਾਜ ਕਹਿੰਦੇ ਨੇ ਜੋ ਜਾ ਗਨ ਲਹਨ ਸੇ ਸਾਈਂ ਕੰਨੋ ਦਾਤ। ਜਿਹੜਾ 2 ਤੋਂ 4 ਦਾ ਸਮਾਂ ਹੁੰਦਾ ਹੈ, ਸੰਸਾਰ ਦੀਆਂ ਮਹਾਨ ਘਟਨਾਵਾਂ ਉਦੋਂ ਹੀ ਹੁੰਦੀਆਂ, ਵੱਡੇ ਵੱਡੇ ਜੰਗਾਂ, ਯੁੱਧਾਂ ਦੇ ਫੈਸਲੇ ਇਹ ਵੀ ਉਦੋਂ ਹੀ ਕੀਤੇ ਜਾਂਦੇ ਹੈ। ਸਾਡਾ ਸਰੀਰ ਕੋਈ ਸਦਾ ਨਹੀਂ ਵੱਧਦਾ, ਇਹ ਵੀ 2 ਤੋਂ 4 ਦੇ ਸਮੇਂ 'ਚ ਹੀ ਵੱਧਦਾ ਹੈ। ਸਿਰ ਦੇ ਕੇਸ 9 ਸਾਡੇ ਸਦਾ ਨਹੀਂ ਵੱਧਦੇ, ਇਹ 2 ਤੋਂ 4 ਦੇ ਸਮੇਂ 'ਚ ਹੀ ਵੱਧਦੇ ਹੈ। ਫਸਲਾਂ ਬੀਜ ਦਿੰਦੇ ਆਪਾਂ, ਇਹ ਸਦਾ ਨਹੀਂ ਵੱਧਦੀਆਂ, ਇਹ ਵੀ 2 ਤੋਂ 4 ਦੇ ਸਮੇਂ 'ਚ ਹੀ ਵੱਧਦੀਆਂ। ਇਸੇ ਤਰ੍ਹਾਂ ਕੋਈ ਰੱਬੀ ਝਲਕ, ਕੋਈ ਰੱਬੀ ਕਿਰਪਾ ਜੇ ਕਿਸੇ 'ਤੇ ਹੋਈ ਹੈ ਨਾ, 2 ਤੋਂ 4 ਦੇ ਸਮੇਂ 'ਚ ਹੀ ਹੋਈ ਹੈ। ਇਸੇ ਵਾਸਤੇ ਗੁਰੂ ਬਾਬਾ ਜੀ ਦਾ ਪਹਿਲਾ ਉਪਦੇਸ਼, ਤੂੰ ਅੰਮ੍ਰਿਤ ਵੇਲੇ ਉੱਠ, ਰੱਬ ਦੀ ਰਹਿਮਤ ਹੁੰਦੀ ਹੈ, ਜਿਹੜਾ ਜਾਗੂਗਾ ਉਹਦੇ 'ਤੇ ਕਿਰਪਾ ਹੋਊਗੀ। ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤਰੇ ਹੁਸੈਨ
ਉਹਨਾਂ ਨੇ ਇੱਕ ਦਿਨ ਆਪਣੇ ਆਬਾ ਜਾਨ ਦੇ ਨਾਲ ਸਵੇਰ ਦੀ ਨਮਾਜ਼ ਅਦਾ ਕੀਤੀ। ਬੜਾ ਆਨੰਦ ਆਇਆ। ਦੋ ਤੋਂ ਚਾਰ ਦੇ ਸਮੇਂ 'ਚ ਵੀ ਨਮਾਜ਼ ਹੁੰਦੀ ਹੈ ਇੱਕ। ਇਹੋ ਜਿਹੀ ਮਸਤੀ ਚੜ੍ਹੀ, ਪੈਗੰਬਰ ਸਾਹਿਬ ਨੂੰ ਕਹਿੰਦੇ ਮਹਾਰਾਜ ਅੱਲਾਹ ਪਾਕ ਦੀ ਰਹਿਮਤ ਦਾ ਮੀਂਹ ਵਰ ਰਿਹਾ ਹੈ, ਆ ਲੋਕ ਐਡਾ ਸੋਹਣਾ ਸਮਾਂ ਸੌਂ ਕੇ ਹੀ ਨਿਗਾ ਰਹੇ ਹੈ, ਇਹ ਸੁੱਤੇ ਪਏ ਹੈ, ਇਹਨਾਂ ਨੂੰ ਸਾਰ ਨਹੀਂ। ਉਹ ਕਹਿੰਦੇ ਇੱਕ ਦਿਨ ਨਮਾਜ਼ ਅਦਾ ਕੀਤੀ, ਇੰਨੀ ਮਸਤੀ ਚੜ੍ਹ ਗਈ, ਇਹਨੂੰ ਜਰਨਾ ਸਿੱਖ, ਇਹ ਰੱਬੀ ਕਿਰਪਾ ਨੂੰ ਸੰਭਾਲਣਾ ਵੀ ਸਿੱਖ। ਜਗਤ ਗੁਰੂ ਨਾਨਕ ਕੀਰਤਨ ਕਰਨ, ਪਤਾ ਹੀ ਨਹੀਂ ਕਿੰਨਾ ਕੁ ਸਮਾਂ ਬੀਤ ਗਿਆ। ਜਦ ਮਹਾਰਾਜ ਨੇ ਕੀਰਤਨ ਦਾ ਭੋਗ ਪਾ ਕੇ ਨੇਤਰ ਪ੍ਰਕਾਸ਼ ਕੀਤੇ, 40 ਸ਼ੇਰਾਂ ਦਾ ਝੁੰਡ ਮਹਾਰਾਜ ਦੇ ਸਾਹਮਣੇ ਬੈਠਾ। ਬੜੀ ਸ਼ਾਂਤੀ ਵਿੱਚ, ਬੜੇ ਆਨੰਦ ਵਿੱਚ 40 ਸ਼ੇਰਾਂ ਦਾ ਝੁੰਡ। ਤੁਹਾਨੂੰ ਪਤਾ ਵੀ ਬੱਬਰ ਸ਼ੇਰਾਂ ਦੇ ਕਦੇ ਝੁੰਡ ਨਹੀਂ ਹੁੰਦੇ, ਝੁੰਡ ਭੇਡਾਂ ਬੱਕਰੀਆਂ ਦੇ ਹੁੰਦੇ ਹੈ। ਬੱਬਰ ਸ਼ੇਰ ਤਾਂ ਘਣਿਆਂ ਜੰਗਲਾਂ 'ਚ ਇੱਕ ਅੱਧੇ ਲੱਭਦਾ ਹੁੰਦਾ ਹੈ, ਪਰ ਇੱਥੇ 40 ਬੈਠੇ ਹੈ। ਹਜ਼ੂਰ ਨੇ ਨੇਤਰ ਪ੍ਰਕਾਸ਼ ਕੀਤੇ, 40 ਸ਼ੇਰਾਂ ਦਾ ਜਿਹੜਾ ਮੁਖੀ ਸੀ ਅੱਗੇ ਆ ਗਿਆ। ਉਹ ਫਿਰ ਮਹਾਰਾਜ ਅੱਗੇ ਪੁਕਾਰ ਕਰਦਾ ਹੈ, ਜਿਹੜੀ ਉਹਦੀ ਅੰਦਰਲੀ ਪੁਕਾਰ ਹੈ। ਬਾਹਰੀ ਸ਼ਬਦ ਜ਼ਬਾਨ 'ਤੇ ਆ ਕੇ ਬਦਲਦੇ ਹੈ, ਪਰ ਅੰਤਰੀ ਭਾਵਨਾ ਕੁਛ ਹੋਰ ਹੈ, ਇੱਕੋ ਹੀ ਹੁੰਦੀ ਹੈ ਸਾਰਿਆਂ ਦੀ। ਅੰਦਰੋਂ ਜੋ ਅਸੀਂ ਕਹਿਣਾ ਚਾਹੁੰਦੇ ਹਾਂ, ਬਾਹਰ ਸ਼ਬਦ ਵੱਖ ਹੋ ਸਕਦੇ ਹੈ, ਕੋਈ ਪੰਜਾਬੀ ਬੋਲਦਾ, ਕੋਈ ਅੰਗਰੇਜ਼ੀ ਬੋਲਦਾ, ਪਰ ਅੰਦਰਲੀ ਤਰੰਗ ਇੱਕੋ ਹੀ ਹੁੰਦੀ ਹੈ। ਗੁਰੂ ਸਾਡੀ ਅੰਦਰਲੀ ਤਰੰਗ ਨੂੰ ਫੜਦਾ ਹੈ। ਉਹ ਸ਼ੇਰ ਅੱਗੇ ਖਲੋ ਕੇ ਆਪਣੇ ਅੰਦਰੋਂ ਪੁਕਾਰ ਕਰਦਾ, ਮਹਾਰਾਜ ਜਿਹੜਾ ਅੱਜ ਆਨੰਦ ਵਜੇ ਕੀਰਤਨ ਦਾ, ਆ ਕਦੇ ਆਨੰਦ ਨਹੀਂ ਆਇਆ। ਅਸੀਂ 40 ਸ਼ੇਰ ਹਾਂ, ਅੱਡ ਅੱਡ ਜੰਗਲਾਂ ਦੇ ਮਾਲਕ, ਰਾਜੇ ਮਹਾਰਾਜੇ, ਕਰੀਏ ਕੀ, ਕਾਲ ਪੈ ਗਿਆ ਜੰਗਲ 'ਚ, ਬੜਾ ਸਮਾਂ ਹੋ ਗਿਆ ਮੀਂਹ ਨਹੀਂ ਪਿਆ, ਨਾ ਕਿਤੇ ਪਾਣੀ ਮਿਲਦਾ, ਨਾ ਕੁਝ ਖਾਣ ਨੂੰ ਮਿਲਦਾ। ਬਹੁਤੇ ਜੀਵ ਜੰਤ ਜੰਗਲ ਛੱਡ ਕੇ ਚਲੇ ਗਏ, ਕੁਛ ਅਸੀਂ ਖਾ ਲਏ, ਹੁਣ ਕੁਝ ਨਹੀਂ ਮਿਲਦਾ ਸਾਨੂੰ ਖਾਣ ਵਾਸਤੇ, ਸਾਨੂੰ ਭੁੱਖ ਦਾ ਦੁੱਖ ਲੱਗਿਆ ਹੋਇਆ। ਅਸੀਂ ਸਾਰਿਆਂ ਜਾਣਿਆਂ ਨੇ ਹੁਣ ਫੈਸਲਾ ਕੀਤਾ ਵੀ ਖਾਣ ਪੀਣ ਨੂੰ ਤਾਂ ਆਪਾਂ ਨੂੰ ਕੁਝ ਮਿਲਣਾ ਨਹੀਂ, ਜਿਹੜਾ ਆਪਣੇ 'ਚੋਂ ਸੌਂ ਗਿਆ, ਸਾਰੇ ਜਾਣੇ ਟੁੱਟ ਕੇ ਪੈ ਜਾ ਕਰੋ, ਉਸੇ ਨੂੰ ਹੀ ਖਾ ਜਾ ਕਰੋ। ਮਹਾਰਾਜ ਅਸੀਂ ਬੜੇ ਆਪਣੇ ਹੀ ਭਰਾ ਖਾ ਲਏ, ਅਸੀਂ 40 ਬਚੇ ਹਾਂ। ਇੱਕ ਬੰਨੇ ਭੁੱਖ ਸਤਾਉਂਦੀ ਹੈ, ਭੁੱਖ ਦਾ ਪਿਆਸ ਦਾ ਦੁੱਖ ਹੈ, ਦੂਸਰੇ ਪਾਸੇ ਅਸੀਂ ਸੌਂਦੇ ਨਹੀਂ ਮਹਾਰਾਜ, ਸਾਨੂੰ ਇੱਕ ਦੂਜੇ ਤੋਂ ਡਰ ਲੱਗੀ ਜਾਂਦਾ ਹੈ, ਜਿਹੜਾ ਸੌਂ ਗਿਆ ਮਾਰ ਕੇ ਖਾ ਜਾਣਗੇ, ਬੜਾ ਦੁੱਖ ਹੈ ਸਾਨੂੰ, ਕਿਤੇ ਟੇਕ ਨਹੀਂ ਆਉਂਦੀ। ਪਰ ਮਹਾਰਾਜ ਤੁਹਾਡੇ ਦਰਸ਼ਨ ਕਰਕੇ, ਤੁਹਾਡਾ ਕੀਰਤਨ ਸੁਣ ਕੇ ਸਾਨੂੰ ਸਾਰੇ ਹੀ ਦੁੱਖ ਭੁੱਲ ਗਏ।
ਹੁਣ ਸਾਨੂੰ ਦੁੱਖੀ ਕੋਈ ਨਹੀਂ, ਤੁਹਾਡੀ ਮਿਹਰ ਦੀ ਨਜ਼ਰ ਸਾਡੇ ਤੇ ਪੈ ਗਈ, ਹੁਣ ਤੇ ਇਉਂ ਲੱਗਦਾ ਨਾ ਕੋਈ ਭੁੱਖ ਦਾ ਦੁੱਖ ਹੈ, ਨਾ ਕੋਈ ਪਿਆਸ ਦਾ ਦੁੱਖ, ਨਾ ਸਾਨੂੰ ਉਣੀਂਦਰਾ ਸਤਾਉਂਦਾ, ਆ ਸ਼ਾਂਤੀ ਨਹੀਂ ਕਦੇ ਸਾਨੂੰ ਮਿਲੀ। ਵੇਖ ਲਓ ਗੁਰੂ ਦੀ ਮਿਹਰ ਦੀ ਨਜ਼ਰ ਪਈ ਹੈ ਸ਼ੇਰਾਂ ਤੇ। ਗੁਰੂ ਦੀ ਨਜ਼ਰ ਵਿੱਚ ਕੀ ਹੈ? ਹਰ ਅੰਮ੍ਰਿਤ ਭਿੰਨੇ ਲੋਇਣ, ਮਨ ਪ੍ਰੇਮ ਰਤੰਨਾ ਰਾਮ ਰਾਜੇ। ਤੇਰੀ ਨਜ਼ਰ, ਤੇਰੇ ਨੇਤਰ ਅੰਮ੍ਰਿਤ ਦੇ ਭਰੇ ਹੋਏ ਹੈ। ਜਿਹਦੇ ਤੇ ਤੇਰੀ ਨਜ਼ਰ ਪੈ ਗਈ ਉਹਨੂੰ ਤੂੰ ਅਮਰ ਕਰ ਦੇਣਾ। ਇਹ ਗੁਰੂ ਦੀ ਨਜ਼ਰ ਦੀ ਤਾਕਤ ਹੈ। ਇੱਥੇ ਸੰਗਤ ਵਿੱਚ ਆ ਕੇ ਆਪਣੇ ਤੇ ਗੁਰੂ ਦੀ ਨਜ਼ਰ ਪੈਂਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਦੀ ਨਜ਼ਰ, ਧੰਨ ਗੁਰੂ ਨਾਨਕ ਸਾਹਿਬ ਦੀ ਨਜ਼ਰ, ਗੁਰੂ ਅਮਰਦਾਸ ਮਹਾਰਾਜ ਦੀ ਨਜ਼ਰ ਇੱਥੇ ਆ ਕੇ ਸਾਡੇ 'ਤੇ ਪਊਗੀ। ਅਤੇ ਗੁਰੂ ਦੀ ਨਜ਼ਰ ਨਰ ਤੋਂ ਨਰੈਣ ਬਣਾ ਦਿੰਦੀ ਹੈ, ਬੰਦੇ ਨੂੰ ਤਾਰ ਦਿੰਦੀ ਹੈ ਗੁਰੂ ਦੀ ਨਜ਼ਰ। ਮਹਾਰਾਜ ਤੁਹਾਡੇ ਨੇਤਰਾਂ 'ਚ ਅੰਮ੍ਰਿਤ ਹੈ। ਚਾਲੀਆਂ ਸ਼ੇਰਾਂ ਦਾ ਮੁਖੀ ਮਹਾਰਾਜ ਦੇ ਅੱਗੇ ਖਲੋਤਾ, ਅੰਦਰੋਂ ਪੁਕਾਰਾਂ ਕਰਦੇ ਹੈ ਸ਼ੇਰ। ਮਹਾਰਾਜ ਸਾਡਾ ਵੀ ਕਦੇ ਭਲਾ ਹੋ ਜੂਗਾ? ਅਸੀਂ ਤਾਂ ਮਾਰੇ ਮਾਰੇ ਫਿਰਦੇ ਹਾਂ, ਭੁੱਖ ਦਾ, ਦੁੱਖ ਦਾ, ਉਣੀਂਦਰੇ ਦਾ ਸੰਤਾਪ ਨਹੀਂ ਚੱਲਿਆ ਜਾਂਦਾ। ਕਰਮਾਂ ਦੇ ਮਾਰੇ ਅਸੀਂ ਫਿਰਦੇ, ਆਪੋ ਆਪਣੇ ਜੰਗਲਾਂ ਦੇ ਮਾਲਕ ਅਸੀਂ ਰਾਜੇ ਸੀ, ਹੁਣ ਮਾਰੇ ਮਾਰੇ ਫਿਰਦੇ ਹਾਂ, ਸਾਡਾ ਕਦੋਂ ਭਲਾ ਹੋਊਗਾ? ਕਰਮਾਂ ਦੇ ਮਾਰੇ ਅਸੀਂ ਫਿਰਦੇ, ਸਾਨੂੰ ਆਪਣੇ ਚਰਨੀ ਲਾ ਲੈ। ਮਾਰੇ ਅਸੀਂ ਫਿਰਦੇ, ਸਾਨੂੰ ਆਪਣੇ ਚਰਨੀ ਲਾ ਲੈ। ਮਾਰੇ ਅਸੀਂ ਫਿਰਦੇ, ਸਾਨੂੰ ਆਪਣੇ ਕਰਮਾਂ ਦੇ ਮਾਰੇ ਅਸੀਂ ਫਿਰਦੇ, ਦਾਤਾ ਆਪਣੇ ਚਰਨੀ ਲਾ ਲੈ। ਕਰਮਾਂ ਦੇ ਮਾਰੇ ਅਸੀਂ ਫਿਰਦੇ, ਸਾਨੂੰ ਆਪਣੇ ਚਰਨੀ ਲਾ ਲੈ। ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ, ਆਪਣੇ ਚਰਨੀ ਲਾ ਲੈ। ਕਰਮਾਂ ਦੇ ਮਾਰੇ ਅਸੀਂ ਫਿਰਦੇ, ਸਾਨੂੰ ਆਪਣੇ ਚਰਨੀ ਲਾ ਲੈ। ਕਰਮਾਂ ਦੇ ਮਾਰੇ ਅਸੀਂ ਫਿਰਦੇ, ਸਾਨੂੰ ਆਪਣੇ ਚਰਨੀ ਲਾ ਲੈ।
ਮਹਾਰਾਜ ਸਾਨੂੰ ਆਪਣੇ ਚਰਨੀ ਲਾਓ, ਕਦੇ ਸਾਡਾ ਵੀ ਭਲਾ ਹੋ ਜੂਗਾ, ਅਸੀਂ ਵੀ ਮੁਕਤ ਹੋ ਜਾਂਗੇ। ਜਗਤ ਗੁਰੂ ਨਾਨਕ ਨੇ ਫਿਰ ਉਸ ਘਣੇ ਜੰਗਲ 'ਚ ਬਚਨ ਕੀਤੇ ਸੀ, ਕਹਿੰਦੇ ਸ਼ੇਰੋ ਤੁਸੀਂ ਕੀਰਤਨ ਸੁਣਿਆ, ਸਤ ਸੰਗਤ ਵਿੱਚ ਬਹਿ ਕੇ ਸਮਾਂ ਗੁਜ਼ਾਰਿਆ, ਇਹਦਾ ਫਲ ਤੁਹਾਨੂੰ ਮਿਲੂਗਾ। ਕੀਰਤਨ ਭਗਤੀ ਪ੍ਰਧਾਨ ਭਗਤੀ ਹੈ। ਨਾਨਕ ਭੌਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ, ਜਿਹਨੇ ਰੱਬ ਦੇ ਗੁਣਾਂ ਨੂੰ ਗਾ ਲਿਆ ਜਾਂ ਸੁਣ ਲਿਆ ਉਹ ਮੁਕਤ ਹੋ ਜਾਂਦਾ ਹੈ। ਤੁਸੀਂ ਮੁਕਤ ਹੋਵੋਗੇ, ਤੁਹਾਡੀ ਤਰੀਕ ਪਾ ਦਿੰਦੇ ਹਾਂ। ਮਹਾਰਾਜ ਨੇ ਫਿਰ ਉੱਥੇ ਤਰੀਕ ਪਾਈ ਸੀ, ਵੇਖ ਲਓ ਗੁਰੂ ਜੇ ਮੇਹਰਾਂ ਦੇ ਘਰ ਵਿੱਚ ਆ ਜੇ, ਕਈ ਵਾਰੀ ਤਰੀਕ ਵੀ ਪਾ ਦਿੰਦਾ ਹੈ। ਬੜਿਆਂ ਦੀ ਤਰੀਕ ਪਾਈ, ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਏ, ਅਨੇਕ ਜੋਨੀ ਭਰਮ ਆਵੇ ਬਿਨ ਸਤਿਗੁਰ ਮੁਕਤ ਨਾ ਪਾਏ। ਭਾਵੇਂ ਕਈ ਟੇਢੀਆਂ ਮੇਢੀਆਂ ਜੂਨਾਂ 'ਚ ਜਾਣਾ ਪਊਗਾ, ਅਖੀਰ ਬਖਸ਼ੇ ਜਾਵਾਂਗੇ, ਤਰੀਕਾਂ ਪੈ ਜਾਂਦੀਆਂ ਹੁੰਦੀਆਂ। 40 ਸ਼ੇਰਾਂ ਦੀ ਮਹਾਰਾਜ ਨੇ ਤਰੀਕ ਪਾਤੀ, ਸਮਾਂ ਆਊਗਾ ਅਸੀਂ 10ਵਾਂ ਜਾਮਾ ਧਾਰਨ ਕਰਾਂਗੇ। 10ਵੇਂ ਜਾਮੇ ਦੇ ਵਿੱਚ ਆ ਕੇ ਗਊ ਗਰੀਬ ਦੀ ਰਾਖੀ ਵਾਸਤੇ ਖਾਲਸਾ ਪੰਥ ਸਾਜਾਂਗੇ, ਘੋੜ ਸਵਾਰੀਆਂ ਕਰਾਂਗੇ, ਤਖ਼ਤ ਬਣਾਵਾਂਗੇ, ਮੌਕੇ ਦੀ ਹਕੂਮਤ ਜ਼ਾਲਮ ਦੇ ਰਾਜ ਦੀ ਜੜ ਹਿਲਾ ਦਿਆਂਗੇ। 10ਵਾਂ ਜਾਮਾ ਧਾਰਨ ਕਰਾਂਗੇ, ਉਦੋਂ ਤੁਹਾਡਾ ਭਲਾ ਕਰਾਂਗੇ। ਜਬਲਪੁਰ ਦੇ ਜੰਗਲ 'ਚ ਮਹਾਰਾਜ ਸ਼ੇਰਾਂ ਨਾਲ ਬਚਨ ਕਰਦੇ ਆ, ਸ਼ੇਰੋ ਤੁਹਾਡਾ ਭਲਾ ਹੋਊਗਾ। 10ਵੇਂ ਜਾਮੇ ਦੇ ਵਿੱਚ ਆ ਕੇ ਅਸੀਂ ਖਾਲਸਾ ਪੰਥ ਸਜਾਉਣਾ, 10ਵੇਂ ਜਾਮੇ ਦੇ ਵਿੱਚ ਆ ਕੇ ਅਸੀਂ ਖਾਲਸਾ ਪੰਥ ਸਜਾਉਣਾ। ਦਸਵੇਂ ਜਾਮੇ ਦੇ ਵਿੱਚ ਆ ਕੇ ਅਸੀਂ ਖਾਲਸਾ ਪੰਥ ਸਜਾਉਣਾ, 10ਵੇਂ ਜਾਮੇ ਦੇ ਵਿੱਚ ਆ ਕੇ ਅਸੀਂ ਖਾਲਸਾ ਪੰਥ ਸਜਾਉਣਾ। ਖਾਲਸਾ ਪੰਥ ਸਾਜ ਦਿਆਂਗੇ, ਗਊ ਗਰੀਬ ਦੀ ਰਾਖੀ ਕਰਾਂਗੇ। ਰਾਖੀ ਕਰਨੀ ਹੈ ਗਊ ਤੇ ਗਰੀਬ ਦੀ, ਅਸੀਂ ਗਿੱਦੜਾਂ ਨੂੰ ਸ਼ੇਰ ਬਣਾਉਣਾ, ਕਰਨੀ ਹੈ ਗਊ ਤੇ ਗਰੀਬ ਦੀ, ਅਸੀਂ ਗਿੱਦੜਾਂ ਨੂੰ ਸ਼ੇਰ ਬਣਾਉਣਾ। Thank you.
ਦਸਵੇਂ ਜਾਮੇ ਦੇ ਵਿੱਚ ਆ ਕੇ ਅਸੀਂ ਖਾਲਸਾ ਪੰਥ, ਜਾਮੇ ਦੇ ਵਿੱਚ ਆ ਕੇ ਅਸੀਂ ਖਾਲਸਾ ਪੰਥ ਸਜਾਉਣਾ। ਦਸਵਾਂ ਜਾਮਾ ਧਾਰਾਂਗੇ, ਖਾਲਸਾ ਪੰਥ ਸਾਜਾਂਗੇ, ਤੁਹਾਡਾ ਉਦੋਂ ਭਲਾ ਹੋਊਗਾ, ਉਦੋਂ ਤੁਹਾਨੂੰ ਮੁਕਤ ਕਰਾਂਗੇ। ਚਾਲੀਆਂ ਸ਼ੇਰਾਂ ਨਾਲ ਵਾਅਦਾ ਕੀਤਾ ਹਜ਼ੂਰ, ਅੱਗੇ ਨੂੰ ਚੱਲ ਪਏ। ਮਰਦਾਨਾ ਕਹਿੰਦਾ ਜੀ ਅੱਗੋਂ ਕੁਝ ਮੰਗ ਲਿਆ ਵਾ, ਹਜ਼ੂਰ ਕਹਿੰਦੇ ਜਾ ਫਿਰ। ਚਲਿਆ ਜਾਂਦਾ, ਕੋਈ ਪਿੰਡ ਤਾਂ ਨਜ਼ਰ ਨਹੀਂ ਆਇਆ। ਅੱਗੇ ਫਿਰ ਕੌਡੇ ਰਾਕਸ਼ ਦੀ ਗੁਫਾ, ਇਹ ਉੱਥੇ ਪਹੁੰਚ ਗਿਆ ਤੇ ਕੌਡੇ ਰਾਕਸ਼ ਨੇ ਫੜ ਲਿਆ। ਫਿਰ ਭਾਈ ਮਰਦਾਨਾ ਫੜ ਕੇ ਬੰਨ ਲਿਆ, ਤੇਲ ਦਾ ਕੜਾਹਾ ਧਰਤਾ, ਬਸ ਤਲ ਕੇ ਖਾਊਂਗਾ ਇਹਨੂੰ, ਕਈ ਦਿਨਾਂ ਬਾਅਦ ਮਿਲਿਆ। ਜਦੋਂ ਬੰਨ ਲਿਆ ਉਦੋਂ ਫਿਰ ਪੁਕਾਰਾਂ ਕਰਦਾ ਭਾਈ ਮਰਦਾਨਾ, ਜਗਤ ਗੁਰੂ ਨਾਨਕ ਮੈਨੂੰ ਹੁਣ ਬਚਾ ਲਓ, ਹੁਣ ਕਿਰਪਾ ਕਰ ਦਿਓ। ਹਜ਼ੂਰ ਘਣੇ ਜੰਗਲ ਵਿੱਚ ਬੈਠੇ, ਭਾਈ ਬਾਲੇ ਨੂੰ ਕਹਿੰਦੇ ਮਰਦਾਨਾ ਮੁੜਿਆ ਨਹੀਂ, ਕਿਤੇ ਫਸ ਨਾ ਗਿਆ ਹੋਵੇ। ਉਹ ਕਹਿੰਦਾ ਜੀ ਫਸ ਜਾਣ ਦਿਓ, ਮੰਨਦਾ ਤਾਂ ਹੈ ਨਹੀਂ ਤੁਹਾਡੀ, ਬੜਾ ਰੋਕਿਆ ਚਲਿਆ ਗਿਆ, ਫਸੀ ਜਾਣ ਦਿਓ। ਉੱਥੇ ਫਿਰ ਮਹਾਰਾਜ ਬਚਨ ਕਰਦੇ ਆ, ਕਹਿੰਦੇ ਨਾ ਬਾਲਿਆ ਗੱਲ ਸੁਣ, ਪ੍ਰਥਮ ਮੋਹੇ ਇਨ ਸੋ ਹੈ ਕਾਜਾ। ਪਹਿਲੀ ਗੱਲ, ਆਪਾਂ ਮਰਦਾਨੇ ਨੂੰ ਨਾਲ ਰੱਖ ਕੇ ਰਬਾਬ ਵਜਾ ਕੇ ਦੁਨੀਆਂ ਤਾਰਨੀ ਹੈ। ਦੂਸਰ ਬਾਹਾਂ ਫੜੇ ਕੀ ਲਾਜਾ। ਦੂਜੀ ਗੱਲ, ਆਪਾਂ ਬਾਂਹ ਫੜ ਕੇ ਘਰੋਂ ਲਿਆਈ ਹਾਂ, ਜਿਹਦੀ ਬਾਂਹ ਫੜ ਲਈਏ ਫਿਰ ਛੱਡੀ ਦੀ ਨਹੀਂ ਹੁੰਦੀ। ਕੇ ਆਰ ਮੁੱਛ ਭੁਜੰਗ ਮਣੀ ਸੂਰੇ ਸ਼ਰਨ ਪਿਆ, ਕਿਰਪਨ ਕੇ ਕਰ ਲਛਮੀ ਚਾਰੇ ਦੇਣ ਮੋਇਆ। ਆਪਾਂ ਉਹਨੂੰ ਕਿਸੇ ਬੰਨੇ ਲਾਉਣਾ ਹੈ, ਉਹਦੀ ਬਾਂਹ ਫੜ। ਇੱਧਰ ਮਰਦਾਨਾ ਪੁਕਾਰਾਂ ਕਰਦਾ, ਮਹਾਰਾਜ ਕਿਰਪਾ ਕਰੋ, ਬਚਾਓ ਮੈਨੂੰ, ਇਹਨੇ ਭੁੰਨ ਕੇ ਖਾ ਜਾਣਾ। ਸੱਚੇ ਪਾਤਸ਼ਾਹ ਚੱਲ ਕੇ ਫਿਰ ਕੌਡੇ ਰਾਕਸ਼ ਦੀ ਗੁਫਾ ਵਿੱਚ ਪਹੁੰਚਦੇ ਆ। ਉਹਨੇ ਵੇਖਿਆ ਮਹਾਰਾਜ ਨੂੰ ਆਉਂਦੇ, ਉਹ ਹੋਰ ਖੁਸ਼ ਹੋ ਗਿਆ, ਕਹਿੰਦਾ ਇੱਕ ਤਾਂ ਫਸਿਆ ਸੀ, ਦੋ ਹੋਰ ਆਉਂਦੇ ਆ। ਜਦ ਮਹਾਰਾਜ ਨੇ ਮੁਬਾਰਕ ਚਰਨ ਉਹਦੀ ਗੁਫਾ 'ਚ ਟਿਕਾਏ, ਇੱਕ ਮਿਹਰ ਦੀ ਨਜ਼ਰ ਭਰ ਕੇ ਵੇਖਿਆ, ਤਪਦਾ ਕੜਾਹਾ ਤੇਲ ਦਾ ਠੰਡਾ ਠਾਰ ਹੋ ਗਿਆ ਹੈ। ਕੌਡਾ ਰਾਕਸ਼ ਭੱਜ ਕੇ ਆਇਆ ਹੈ, ਉਹਨੇ ਇੱਕ ਸ਼ੀਸ਼ਾ ਅੱਗੇ ਕੀਤਾ। ਮਹਾਰਾਜ ਉਹਨੂੰ ਸ਼ੀਸ਼ੇ 'ਚ ਜਿਉਂ ਦੇ ਤਿਉਂ ਖਲੋਤੇ ਦਿਸੇ, ਉਹ ਫਿਰ ਚਰਨ ਹੀ ਢਹਿ ਗਿਆ ਹੈ। ਇਹੀ ਗੁਰੂ ਨਾਨਕ ਹੈ ਜਿਹਨੇ ਮਿਹਰ ਦੀ ਨਜ਼ਰ ਮਾਰ ਕੇ ਤਪਦੇ ਕੜਾਹੇ ਠੰਡੇ ਕਰਤੇ, ਚਰਨਾਂ 'ਤੇ ਢਹਿ ਗਿਆ। ਫਿਰ ਕੌਡਾ ਰਾਕਸ਼ ਆਪਦੀ ਕਥਾ ਸੁਣਾਉਂਦਾ, ਸੱਚਿਆ ਪਾਤਸ਼ਾਹ ਮੈਂ ਬਹੁਤ ਵਿੱਦਿਆ ਪੜ੍ਹ ਗਿਆ ਸੀ, ਵਿਦਵਾਨ ਪੰਡਿਤ ਬਣ ਗਿਆ, ਪੜ੍ਹਾਈ 'ਤੇ ਸੀ ਪਰ ਕਮਾਈ ਨਹੀਂ ਸੀ ਪੱਲੇ, ਮੈਂ ਆਪਦੇ ਗੁਰੂ ਦੀ ਨਰਾਦਰੀ ਕਰ ਬੈਠਾ। ਮੇਰਾ ਗੁਰੂ ਕਹਿੰਦਾ ਜਾ ਉਹ ਰਾਕਸ਼, ਐਂ ਮੈਂ ਰਾਕਸ਼ਸ਼ ਬਣਿਆ।
ਮੈਂ ਕਿਹਾ ਮੇਰਾ ਭਲਾ ਕਿਵੇਂ ਹੋਊ? ਮੇਰੇ ਗੁਰੂ ਨੇ ਆਖਿਆ ਸੀ ਕਲਯੁਗ ਦੇ ਮਾਲਕ ਜਗਤ ਗੁਰੂ ਨਾਨਕ ਚੱਲ ਕੇ ਤੇਰੇ ਕੋਲ ਆਉਣਗੇ, ਉਦੋਂ ਤੇਰਾ ਭਲਾ ਹੋਊ। ਮੈਂ ਕਿਹਾ ਮੈਂ ਪਛਾਣੂ ਕਿਵੇਂ? ਆਹ ਸ਼ੀਸ਼ਾ ਉਹਨਾਂ ਨੇ ਦਿੱਤਾ ਸੀ। ਕਹਿੰਦੇ ਅੱਗੇ ਕਰਦੀ, ਜਿਹੜਾ ਸ਼ੀਸ਼ੇ 'ਚ ਜਿਉਂਦਾ ਤਿਉਂ ਦਿਸ ਗਿਆ ਉਹੀ ਗੁਰੂ ਨਾਨਕ ਹੈ। ਮਹਾਰਾਜ ਮੇਰੇ ਕੋਲ ਆਏ ਬੜੇ, ਪਰ ਆਏ ਕੱਚੇ ਪਿੱਲੇ, ਮੈਂ ਸਾਰਿਆਂ ਨੂੰ ਭੁੰਨ ਭੁੰਨ ਕੇ ਖਾਂਦਾ ਰਿਹਾ ਹੈ। ਮੜ ਤਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜਬਲਪੁਰ ਦੇ ਇਲਾਕੇ 'ਚ, ਇਹ ਉੱਥੋਂ ਦੀ ਕਥਾ ਹੈ। ਇਹ ਅੱਜ ਤੁਸੀਂ ਕਿਰਪਾ ਕੀਤੀ ਹੈ ਹਜ਼ੂਰ ਨੇ, ਵੇਖ ਲਓ ਫਿਰ ਕੌਡੇ 'ਤੇ ਐਸੀ ਕਿਰਪਾ ਕੀਤੀ। ਜਦੋਂ ਕੋਈ ਆਪਣੇ ਗੁਨਾਹਾਂ ਤੋਂ ਤੌਬਾ ਕਰਜੇ, ਪਹਿਲੀ ਗੱਲ ਗੁਰੂ ਉਹਦੇ ਪਿਛਲੇ ਔਗਣ ਬਖਸ਼ ਦਿੰਦਾ ਹੈ, ਦੂਸਰੀ ਗੱਲ ਉਹਨੂੰ ਅੱਗੇ ਤੋਂ ਸਿੱਧਾ ਰਾਹ ਦੱਸ ਦਿੰਦਾ ਹੈ। ਪਹਿਲੇ ਨੰਬਰ 'ਤੇ ਮਹਾਰਾਜ ਨੇ ਉਹਦੇ ਪਿਛਲੇ ਔਗਣ ਬਖਸ਼ ਤੇ, ਦੂਸਰੇ ਨੰਬਰ 'ਤੇ ਕੌਡਾ ਰਾਕਸ਼ ਤਾਰਿਆ ਹੀ ਨਹੀਂ, ਮਹਾਰਾਜ ਨੇ ਦੁਨੀਆਂ ਨੂੰ ਤਾਰਨ ਵਾਲਾ ਬਣਾਤਾ। ਲੈ ਬਈ ਕੌਡਿਆ, ਤੇਰਾ ਤੇ ਭਲਾ ਹੋ ਗਿਆ, ਹੁਣ ਤੂੰ ਜਾਂਗਲੀ ਧਾੜ ਵੀ ਭੀਲ ਲੋਕਾਂ ਤੋਂ ਨਾਮ ਜਪਾਇਆ ਕਰ, ਇਹਨਾਂ ਨੂੰ ਰੱਬ ਨਾਲ ਜੋੜ, ਇਹਨਾਂ ਦਾ ਮਨੁੱਖਾ ਜਨਮ ਸਫਲਾ ਹੋਜੂਗਾ। ਵੇਖ ਲਓ ਫਿਰ ਕੌਡਾ ਰਾਕਸ਼ ਤੋਂ ਸੰਤ ਬਣ ਗਿਆ, ਸਾਧੂ ਬਣ ਗਿਆ। ਉਹਨੇ ਫਿਰ ਜਬਲਪੁਰ ਦੇ ਇਲਾਕੇ 'ਚ ਪ੍ਰਚਾਰ ਕੀਤਾ। ਉਹਦੇ ਭਾਈਚਾਰੇ ਦੇ ਲੋਕ ਉਹਨੂੰ ਪੁੱਛਿਆ ਕਰਨ, ਤੂੰ ਤੇ ਰਾਕਸ਼ਸ ਹੈ, ਰੋਜ਼ ਤੜਕੇ ਲਾ ਲਾ ਖਾਣੇ, ਤੂੰ ਸਾਧੂ ਕਿਵੇਂ ਬਣ ਗਿਆ? ਕੋਈ ਪੂਰਾ ਹੀ ਗੁਰੂ ਤੇਰੇ 'ਤੇ ਦਿਆਲ ਹੋ ਗਿਆ। ਉਹਦਾ ਭਾਈਚਾਰਾ ਪੁੱਛਿਆ ਕਰੇ, ਫਿਰ ਉਹ ਜਵਾਬ ਦਿਆ ਕਰੇ। ਲੋਕ ਪੁੱਛਦੇ ਆ, ਕੌਡਿਆ ਤੈਨੂੰ ਸਾਧੂ ਕੀ ਨੇ ਕੀਤਾ ਰਾਕਸ਼ਾ? ਐਡੀ ਰਾਕਸ਼ ਬਿਰਤੀ ਸੀ ਤੇਰੇ 'ਚ, ਤੈਨੂੰ ਸਾਧੂ ਕੀ ਨੇ ਕੀਤਾ ਰਾਕਸ਼ਾ? ਉਹਨਾਂ ਗੁਰਾਂ ਤੋਂ ਜਾਵਾਂ ਬਲਿਹਾਰੇ, ਸਾਧੂ ਕੀ ਨੇ ਕੀਤਾ ਰਾਕਸ਼ਾ? ਉਹਨਾਂ ਗੁਰਾਂ ਤੋਂ ਜਾਵਾਂ ਬਲਿਹਾਰੇ। ਰਾਕਸ਼ਾ ਉਹਨਾਂ ਗੁਰਾਂ ਤੋਂ ਜਾਵਾਂ ਬਲਿਹਾਰੇ, ਸਾਧੂ ਕੀ ਨੇ ਕੀਤਾ ਰਾਕਸ਼ਾ? ਉਹਨਾਂ ਗੁਰਾਂ ਤੋਂ ਜਾਵਾਂ ਬਲਿਹਾਰੇ। Thank you.
ਛੋਟਾ ਰਾਕਸ਼ ਕਹਿੰਦਾ ਹੈ, ਦੁਨੀਆਂ ਦੇ ਮਾਲਕ ਨੂੰ ਮੇਰੇ ਔਗਣ ਦੇਖ ਕੇ ਮੇਰੇ ਤੇ ਤਰਸ ਆ ਗਿਆ। ਸਾਰੀ ਦੁਨੀਆਂ ਦਾ ਮਾਲਕ ਜਗਤ ਗੁਰੂ ਨਾਨਕ, ਗੁਰੂ ਨਾਨਕ ਮੇਰੇ ਵਿਹੜੇ ਆ ਗਿਆ ਜੀ ਨੇ ਤਪਦੇ ਕੜਾ ਹੇਠਾਰੇ, ਨਾਨਕ ਮੇਰੇ ਵਿਹੜੇ ਆ ਗਿਆ ਜੀ ਨੇ ਤਪਦੇ ਕੜਾ ਹੇਠਾਰੇ। ਨਾਨਕ ਮੇਰੇ ਵਿਹੜੇ ਆ ਗਿਆ ਜਿਹਨੇ ਡੁੱਬਦੇ ਪੱਥਰ ਕਈ ਤਾਰੇ, ਇਹ ਗੁਰੂ ਨਾਨਕ ਨੇ ਕਿਰਪਾ ਕੀਤੀ, ਮੇਰੇ ਔਗਣਾਂ ਵੱਲ ਦੇਖ ਕੇ ਉਹਨੂੰ ਤਰਸ ਆ ਗਿਆ। ਕੌਡਾ ਰਾਕਸ਼ ਲੋਕਾਂ ਨੂੰ ਤਾਰਨ ਵਾਲਾ ਬਣਾਤਾ। ਇੱਕ ਸੰਸਾਰੀ ਅਦਾਲਤ ਹੈ, ਇੱਕ ਰੱਬ ਦੀ ਕਚਹਿਰੀ ਹੈ। ਸੰਸਾਰੀ ਅਦਾਲਤ ਵਿੱਚ ਜਾ ਕੇ ਜਿਹੜਾ ਬੰਦਾ ਮੰਨ ਜੇ ਆ ਅਪਰਾਧ ਮੈਂ ਕੀਤਾ, ਉਹਨੂੰ ਡਬਲ ਸਜ਼ਾ ਹੁੰਦੀ ਹੈ। ਪਹਿਲੀ ਗੱਲ, ਇਹਨੇ ਕਤਲ ਕੀਤਾ, ਦੂਸਰੀ ਗੱਲ, ਇਹਨੂੰ ਕਤਲ ਕੀਤੇ ਦਾ ਪਛਤਾਵਾ ਕੋਈ ਨਹੀਂ, ਇਹ ਖੁਦ ਮੰਨ ਰਿਹਾ ਹੈ, ਡਬਲ ਸਜ਼ਾ। ਪਰ ਆ ਜਿਹੜੀ ਰੱਬ ਦੀ ਕਚਹਿਰੀ ਹੈ, ਇੱਥੇ ਆ ਕੇ ਜਿਹੜਾ ਮੰਨ ਜਾਂਦਾ ਉਹਦੇ 'ਤੇ ਡਬਲ ਕਿਰਪਾ। ਪਹਿਲੀ ਗੱਲ, ਉਹਦੇ ਪਿਛਲੇ ਔਗਣ ਬਖਸ਼ੇ ਜਾਂਦੇ ਹੈ, ਦੂਜੀ ਗੱਲ ਉਹਨੂੰ ਅੱਗੇ ਤੋਂ ਸੱਚ ਦਾ ਰਾਹ ਦੱਸਿਆ ਜਾਂਦਾ ਹੈ। ਕੌਡਾ ਰਾਕਸ਼ ਮੰਨ ਗਿਆ ਮਹਾਰਾਜ ਨੇ ਪਿਛਲੇ ਔਗਣ ਬਖਸ਼ ਲਏ, ਅੱਗੇ ਤੋਂ ਸੱਚ ਦਾ ਰਾਹ ਦੱਸਿਆ। ਸੱਜਣ ਠੱਗ ਜਦੋਂ ਮੰਨ ਗਿਆ, ਮਹਾਰਾਜ ਨੇ ਅਸਲ ਵਿੱਚ ਫਿਰ ਸੱਜਣ ਬਣਾਤਾ। ਭੂਮੀਆਂ ਚੋਰ ਜਦ ਆਪਣੇ ਗੁਨਾਹਾਂ ਤੋਂ ਤੌਬਾ ਕਰ ਗਿਆ, ਉਹਦੇ ਪਿਛਲੇ ਔਗਣ ਵੀ ਬਖਸ਼ ਲਏ, ਉਹਨੂੰ ਅੱਗੇ ਤੋਂ ਸੱਚ ਦਾ ਰਾਹ ਦੱਸਤਾ, ਦੁਨੀਆਂ ਨੂੰ ਤਾਰਨ ਵਾਲਾ ਬਣਾਤਾ। ਸੱਤਾ ਬਲਵੰਡਾ ਜਦੋਂ ਮੰਨ ਗਏ ਗੁਰੂ ਅੱਗੇ ਆਪਣੇ ਔਗਣ, ਪਹਿਲੀ ਗੱਲ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਕੋਹੜ ਹਟਾਤਾ, ਦੂਜੀ ਗੱਲ ਬਾਣੀ ਗਾਉਣ ਵਾਲਿਆਂ ਨੂੰ ਸੱਚੇ ਪਾਤਸ਼ਾਹ ਨੇ ਬਾਣੀ ਉਚਾਰਨ ਵਾਲੇ ਬਣਾਤਾ। ਬਾਣੀ ਗਾਉਣ ਵਾਲੇ ਕੀਰਤਨੀਏ, ਉਹਨਾਂ ਨੂੰ ਬਾਣੀ ਉਤਰਨ ਲੱਗ ਗਈ, ਬਾਣੀ ਉਚਾਰਨ ਵਾਲੇ ਬਣਾਤੇ ਮਹਾਰਾਜ ਨੇ। ਫਿਰ ਗੁਰੂ ਐਂ ਕਿਰਪਾ ਕਰਦਾ, ਜਦੋਂ ਆਪਣਿਆਂ ਗੁਨਾਹਾਂ ਤੋਂ ਤੌਬਾ ਕਰ ਜਾਂਗੇ ਉਦੋਂ ਸਾਡੇ 'ਤੇ ਕਿਰਪਾ ਹੋਊਗੀ। ਆਓ ਪਿਆਰਿਓ, ਜਗਤ ਗੁਰੂ ਨਾਨਕ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਸਾਡੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋਵੇ, ਫਿਰ ਕਿਰਪਾ ਹੋਊਗੀ। ਨਾਮ ਦੀ ਕਮਾਈ ਕਰੋ, ਸੇਵਾ ਅਤੇ ਸਿਮਰਨ ਕਰਦੇ ਰਹੋ, ਫਿਰ ਲੋਕ ਸੁਖੀ ਪਰਲੋਕ ਸਹੇਲੇ ਹੋਣਗੇ। ਸੱਚੇ ਪਾਤਸ਼ਾਹ ਦਾ ਧੰਨਵਾਦ, ਸਾਰਿਆਂ ਪ੍ਰਬੰਧਕਾਂ ਦਾ, ਸੰਗਤਾਂ ਦਾ। ਭਾਈ ਗੱਜ ਵੱਜ ਕੇ ਆਨੰਦ ਸਾਹਿਬ 'ਚ ਸਾਰੇ ਬੋਲਿਓ, ਫਿਰ ਅਰਦਾਸ ਗੁਰੂ ਬਾਬਾ ਜੀ ਦੇ ਹੁਕਮਨਾਮਾ ਸਾਹਿਬ, ਗੁਰੂ ਕੇ ਲੰਗਰ ਛੱਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਣਾ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣ ਆਈਆਂ। ਕਹੇ
ਕੇ ਆਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਹਰ ਨਾਲ ਰਹੋ ਤੂੰ ਸਾਰੇ ਕਹੇ ਨਾਨਕ ਮਨ ਮੇਰੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ ਕਰਦਾ ਤੇਰੇ ਸਭ ਕਿਛ ਹੈ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਹੇ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਨ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਨ ਇੱਛਾ ਸਭ ਪੁਜਾਈਆਂ ਸਦਾ ਗੁਰਬਾਨ ਕੀਤਾ ਗੁਰ ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਵਾਜੇ ਪੰਜ ਸ਼ਬਦ ਤਿੰਨੇ ਘਰ ਸਭਾਗੇ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਦ ਜਿਨ ਕੋਸੇ ਕਹੇ ਨਾਨਕ ਤੈ ਸੁਖ ਹੋਆ ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ ਦੂਰੋਂ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ